सब तो पहला अज मीडिया का समस्त मीडिया का उरे पहुँचन पर मैं निघा जी आई नूं कहना धन्यवाद करदा। तुसीं अज एक सदे दे उत्ते अज सारे जणे उरे पहुँचे हो। अज असी मैं बतौरे एम एल ए दे तौर पर अज सारे डिपार्टमेंट्स दे नाल अज मीटिंग कीती है उरे, जिहदे विच की किहड़े किहड़े डिपार्टमेंट नूं की दिक्कत आ रही है वर्किंग दे विच, इक तां उहदे बारे च असी उहनां दे नाल सारिआं दे नाल डिस्कस कीती। एक जनरल मीटिंग सी, तो इस तो अलावा पब्लिक वेलफेयर के लिए सारे डिपार्टमेंट्स काम करते हैं। एंड ऑफ दी जो जो किसी भी डिपार्टमेंट का एक एंड मतलब कि जो उन्हें रिस्पोंस करना होंगे पब्लिक के वेलफेयर लिए होंगे, तो उन्होंने यह गल बिल्कुल मतलब कि पूछी गई है भी आप पब्लिक वेलफेयर लिए की होर अगे बेस्ट सर्विसिज दे सकते हैं। तो एक होर चीज़ असी जी देखी है कि जी आम नॉर्मल पब्लिक है उन्होंने वक्ो वक् डिपार्टमेंट कई किस्म दिक्कत आदि, जिमें टाइम बहुत लगता सी कोई भी काम करवाने कोई ना कोई उन्होंने मतलब कि अंडर टेबल हो सकता कई बार कुछ ना कुछ देना लेना पैंता सी। सारिया चीज़ों पर डिस्कस की गई है भी सरकार बदल चुकी है, सरकार आम आदमी पार्टी की बड़ी ईमानदार सरकार बन चुकी है और बड़ी मैंडेट के नाल आई है। लोग बड़े तंग ते परेशान सी, अकाली ते कांग्रेस गौरमेंट जो पिछले समयां दे विच चली है उन्होंने टाइम के जो किसी किस्म दियां मतलब कि पब्लिक नूं दिक्कत आई हैं, पब्लिक ने दुखी होकर उन्होंने तो तंग परेशान होकर जो आम आदमी पार्टी एडा वड्डा मैंडेट दिता है, तो आम आदमी पार्टी का उरों नुमाइंदा होने के नाते तो मेरा फर्ज बनता सी। मैं सारे डिपार्टमेंट्स के नाल एक रिव्यू मीटिंग सी, इट इज़ नॉट अ डिटेल मीटिंग, इट इज़ ओनली अ रिव्यू मीटिंग, असी सिर्फ ओनली रिव्यू किया। रिव्यू करके सारे महकमिया असी यह किया भी तुसी अपने अपने जिहड़े थोड़े कंसर्नड डिपार्टमेंट ने इन्हां दी तुसी डिटेल तैयार रखियो। और असी हुणे कल्ले कल्ले महकमे दे नाल आफ्टर 3 डेज 3 दिन बाद असी कल्ले कल्ले महकमे नूं बुला के इन्हां दे नाल मीटिंग करांगे और कित्थे कित्थे की कमी पेशियां आ रहीआं ने उहदे ते सारी असी चर्चा करांगे और लोकां नूं फायदा हो सके पब्लिक नूं फायदा हो सके ਉਹਦੇ ਵਿੱਚ ਵੀ ਅਸੀਂ ਟ੍ਰਾਂਸਪੇਰੈਂਸੀ ਲੱਗੇ। ਜਿਸ ਦਾ ਅੰਮ੍ਰਿਤਸਰ ਵਿੱਚ ਫਾਟਕਾਂ ਦੇ ਉੱਪਰ ਪੁਲ ਦਾ ਨਿਰਮਾਣ ਹੋ ਰਿਹਾ ਸੀਗਾ, ਰੇਲਵੇ ਨੇ ਆਪਣਾ ਕੰਮ ਪੂਰਾ ਕੰਪਲੀਟ ਕਰਤਾ। ਹਾਂਜੀ, ਜਦੋਂ ਪੀਡਬਲਿਊ ਦੇ ਐਸਡੀਓ ਨਾਲ ਗੱਲ ਕੀਤੀ ਹੈ ਤਾਂ ਉਹ ਕਹਿ ਰਹੇ ਨੇ ਕਿ ਨਗਰ ਕੌਂਸਲ ਨੇ ਇਹਦਾ ਪਾਣੀ ਛੱਡਿਆ ਹੋਇਆ ਹੈ, ਉਹਦੇ ਕਾਰਨ ਇਹਦਾ ਕੰਮ ਅਧੂਰਾ ਪਿਆ, ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ। ਦੇਖੋ ਹੁਣ ਤਾਈਆਂ ਬਹੁਤ ਨੇ ਕਿਤੇ ਨਾ ਕਿਤੇ ਮੈਂ ਇਹ ਚੀਜ਼ ਫਾਈਂਡ ਆਊਟ ਕੀਤੀ ਹੈ ਕਿਤੇ ਡਿਪਾਰਟਮੈਂਟਾਂ ਦੀ ਆਪਸ 'ਚ ਕੋਰਲੇਸ਼ਨ 'ਚ ਥੋੜ੍ਹਾ ਜਿਹਾ ਫਰਕ ਹੈ। ਉਹ ਸਾਰੇ ਜਿਹੜੇ ਡਿਪਾਰਟਮੈਂਟਸ ਨੇ ਹੁਣ ਕਿਉਂਕਿ ਪਹਿਲਾਂ ਕਿਸੇ ਸਰਕਾਰਾਂ ਨੇ ਇਹਦੇ ਬਾਰੇ 'ਚ ਧਿਆਨ ਹੀ ਨਹੀਂ ਦਿੱਤਾ, ਹੁਣ ਜਦੋਂ ਸਰਕਾਰ ਪਲਟੀ ਹੈ ਹੁਣ ਇਹ ਸਾਰੇ ਮਹਿਕਮਿਆਂ ਦੇ ਨਾਲ ਜਿੱਥੇ ਇੱਥੇ ਕਿਹੜੇ ਕਿਹੜੇ ਮਹਿਕਮੇ ਨੂੰ ਕਿਸ ਮਹਿਕਮੇ ਦੇ ਨਾਲ ਕੋਰਡੀਨੇਟ ਕਰਨ ਦੇ ਵਿੱਚ ਆਪਸ 'ਚ ਕੋਪਰੇਸ਼ਨ ਕਰਨ ਦੇ ਵਿੱਚ ਦਿੱਕਤ ਆ ਰਹੀ ਹੈ, ਉਹ ਸਾਰੀਆਂ ਦਿੱਕਤਾਂ ਦਾ ਹੱਲ ਕੀਤਾ ਜਾਊਗਾ ਔਰ ਇਸ ਕੰਮ ਨੂੰ ਡਿਵੈਲਪਮੈਂਟ ਦੇ ਕੰਮ ਨੂੰ ਨਹੀਂ ਰੋਕਿਆ ਜਾਊਗਾ। ਔਰ ਵੱਡੀ ਗੱਲ ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ, ਖੰਨਾ ਜਿਹੜਾ ਸਾਡਾ ਹਲਕਾ ਹੈ ਜਿਹਦੇ 'ਚ ਪੈਂਦੇ 33 ਵਾਰਡ ਅਤੇ 67 ਪਿੰਡ ਨੇ, ਅਸੀਂ ਵਚਨਬੰਧ ਹੈ ਔਰ ਬਿਲਕੁਲ ਕੰਪਲੀਟਲੀ ਵਚਨਬੰਧ ਹੈ ਕਿ ਇਹ 5 ਸਾਲਾਂ ਦੇ ਅੰਦਰ ਅਸੀਂ ਆਪਣੇ ਸ਼ਹਿਰ ਨੂੰ ਆਪਣੇ 67 ਪਿੰਡਾਂ ਨੂੰ ਪੰਜਾਬ ਦੇ ਅੰਦਰ ਪੂਰੇ ਸਭ ਤੋਂ ਸੋਹਣਾ ਹਲਕਾ ਬਣਾ ਕੇ ਦਿਖਾਉਣਾ। ਉਹਦੇ ਲਈ ਸਾਨੂੰ ਕੋਈ ਵੀ ਮੈਸ਼ਰ ਲੈਣੇ ਪੈਣ ਕਿਸੇ ਵੀ ਮਤਲਬ ਕਿ ਡਿਪਾਰਟਮੈਂਟ ਦੇ ਨਾਲ ਸਾਨੂੰ ਬੈਠ ਕੇ ਚਾਹੇ ਲੰਬੀਆਂ ਮੀਟਿੰਗਾਂ ਕਰਨੀਆਂ ਪੈਣ, ਅਸੀਂ ਹਰ ਇੱਕ ਐਂਗਲ ਤੋਂ ਕਰਨ ਨੂੰ ਤਿਆਰ ਹੈ ਔਰ ਅਸੀਂ ਇਹਦਾ ਜਿਹੜਾ ਖੰਨੇ ਸ਼ਹਿਰ ਦਾ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ ਬਹੁਤ ਵੱਡੇ ਲੈਵਲ 'ਤੇ ਸੁਧਾਰ ਕਰਕੇ ਮੀਟਿੰਗ ਸੱਦੀ ਦੇਖੋ ਮੈਂ ਤੁਹਾਨੂੰ ਦੱਸਦਾ ਦੋ ਤਰ੍ਹਾਂ ਦੀ ਦੇਖੋ ਹੁੰਦੀਆਂ ਗੱਲਾਂ, ਇੱਕ ਆਉਂਦੀ ਹੈ ਸਟੇਟ ਪਾਲਿਸੀ, ਇੱਕ ਆਉਂਦੀ ਹੈ ਵਿਦ ਇਨ ਵਿਧਾਨ ਸਭਾ ਦੇ ਵਿੱਚ ਕੋਈ ਦਿੱਕਤ ਆਵੇ। ਜਿਹੜੀ ਇੰਡਸਟਰੀਅਲ ਪਾਲਿਸੀ ਹੈ ਸਟੇਟ ਦੀ ਉਹ ਸਟੇਟ ਦੇ ਵਿੱਚ ਬਹੁਤ ਜਲਦੀ ਬਣ ਕੇ ਲਾਗੂ ਹੋ ਜੂਗੀ, ਐਵੇਂ ਹੀ ਐਜੂਕੇਸ਼ਨ ਦੀ ਪਾਲਿਸੀ ਸਟੇਟ ਦੀ ਲਾਗੂ ਹੋਊਗੀ, ਐਵੇਂ ਹੀ ਜਿਹੜੀ ਹੈਲਥ ਦੀ ਪਾਲਿਸੀ ਲਾਗੂ ਹੋਊਗੀ ਉਹ ਸਟੇਟ ਪਾਲਿਸੀਜ਼ ਨੇ। ਪਰ ਜਿਹੜੀਆਂ ਗੱਲ ਕਰਦੇ ਹਾਂ ਆਪਾਂ ਔਨ ਦੀ ਹਲਕਾ ਬੇਸਿਸ 'ਤੇ ਵਿਧਾਨ ਸਭਾ ਹਲਕਿਆਂ ਦੇ ਉੱਤੇ, ਉੱਥੇ ਜੇ ਕਿਸੇ ਵੀ ਇੰਡਸਟਰੀਅਲਿਸਟ ਨੂੰ ਕੋਈ ਦਿੱਕਤ ਆਉਂਦੀ ਹੈ ਕਿਸੇ ਡਿਪਾਰਟਮੈਂਟ ਦੇ ਨਾਲ ਤਾਂ ਉਹ ਪਰਸਨਲੀ ਕਿਸੇ ਵੀ ਐਂਗਲ ਤੋਂ ਮੇਰੇ ਨਾਲ ਕੋਂਟੈਕਟ ਕਰ ਸਕਦਾ। ਮੈਂ ਤਾਂ ਉਰੋਂ ਇਹ ਗੱਲ ਕਹਿ ਰਿਹਾ ਕਿਉਂਕਿ ਮੈਂ ਪਬਲਿਕ ਨੇ ਜੇ ਮੈਨੂੰ ਨੁਮਾਇੰਦਾ ਸੇਵਾਦਾਰ ਚੁਣ ਕੇ ਭੇਜਿਆ ਤਾਂ ਮੇਰਾ ਫਰਜ਼ ਬਣਦਾ ਕੋਈ ਵੀ ਮੇਰੇ ਨਾਲ ਡਾਇਰੈਕਟ ਕੋਂਟੈਕਟ ਕਰ ਸਕਦਾ, ਮੇਰਾ ਫੋਨ ਹਰ ਸਮੇਂ ਓਪਨ ਹੁੰਦਾ। ਅਤੇ ਵੈਸੇ ਜਿਹੜੀਆਂ ਵੀ ਕੋਈ ਦਿੱਕਤਾਂ ਆਉਣਗੀਆਂ ਮੈਂ ਖੁਦ ਇੱਕ ਇੰਡਸਟਰੀਅਲਿਸਟ ਹੋਣ ਦੇ ਨਾਤੇ ਇੰਡਸਟਰੀਅਲਿਸਟ ਦੇ ਨਾਲ ਡਿਸਕਸ ਕਰ ਰਹੇ ਹਾਂ ਔਰ ਬੜੀ ਸ਼ੋਰਟਲੀ ਮੈਨੂੰ ਨਹੀਂ ਲੱਗਦਾ ਅਸੀਂ ਖੰਨੇ ਹਲਕੇ ਦੇ ਅੰਦਰ ਕੋਈ ਆਈ ਦੀਆਂ ਜਿਹੜੀਆਂ ਦਿੱਕਤਾਂ ਆਉਣਗੀਆਂ ਉਹ ਛੱਡਾਂਗੇ, ਉਹ ਸਾਰੀਆਂ ਦਾ ਅਸੀਂ ਰਿਜ਼ੋਲਵ ਕਰਾਂਗੇ।